सारिआं नूं प्यार भरी सति श्री अकाल जी। मेरे चैनल पर तुहाडा स्वागत है। प्लीज़ जे चैनल पर नवें हो तां चैनल नूं सबसक्राइब करो, नाले वीडियो लाइक शेयर करिआ करो जी। चलो जी, अज टाइम हैगा 2:30 बज गए। मैं ना हुण सन्नी पाती, मैं काम निबड़ गया अपना, बस बन दांगे उहनां नूं 3:30 बजे। तो चाह पी ली, बच्चों ने भांडे मांजते। अज पिंदर दी पता नहीं बैन आई नहीं, पता नहीं पहले ही लंघ गई। मैं थोड़ा जिहा बिजी हुंदी आ, सरदार जी ने भी जल्दी जाना हुंदा, इस करके मैं इहनूं छड्डण नहीं जाया जांदा। इह अपनी मर्जी नाल इन्ना टाइम रहिंदा, इन्ना टाइम रहिंदा करके। पर घरों तां इह 7:30 बजे वग गया सी, 7:45 दा बैन दा टाइम सी। पता नहीं उह पहलां लंघ गई, पता नहीं की होया सी। 9 बजे तक स्टॉप ते वेट करके घर आ गए। अज उह वी घर बैठा, चलो जी चाह पी ली, उन्होंने भांडे मांजते, मैं मझां दा कम निबड़ गया। अज सरदार जी कख भी वढ गए, थोड़ा जल्दी उठ खड़े थे, इस करके काम निबड़ गया, नहीं मैंने शाम नूं चार लिआउणा पैंदा। चलो जी, मैं ना मैंने कई कमेंट आए थे भी तुसीं जिहड़ी नवीं बोलन लिआए हो उहदा कम स्टार्ट कर लिआ, कम स्टार्ट कर लिआ। मैं कम स्टार्ट कर लिआ जी, 8 दिन हो गए 10 दिन, पर मैनूं कम्मां दे विच टाइम नहीं लग्गिआ। अज मेरे कोल कोई भी ब्लॉग नहीं थी, इस करके मैं कहा चलो भी आपां इह चीज़ शेयर कर दिंदे आं। ते मैं लाई जी आपणी जागट, मैं तुहानूं दिखाउणी आ। ये एक पीस हो गया दा। देखो जी, जिहड़ी डबल शेडड पासम दी अपने कोल, मैं उहदी लाई आ, स्टार्टिंग करिआ कम। देखो जी किन्ना सोहणा कलर लगदा इहदे विच। इहदे विच ना जिहड़ी बुणती आ उह इस तरह लफण वाली है, ते इस करके मैं इहदे फिर जो आपां नूं जिहड़े जोटे ने उह देख के लाउणे पैंदे ने। मैं इह 36 जोटिआं दे लाई आ, 36 देखोगे तो जोटे, सॉरी जी जोटे हो गए 36। आपां जिहड़ा जिन्हां दे हिंदी चैनल ने वो हिंदी च बोल के दसदे ने, जी आपां पंजाबी च आ। मैनूं इन्ना फंदिआं फंदिआं बारे मैनूं औखा लगदा, क्यों आपां हिंदी नहीं ना बोलदे, आपां पंजाबी बोलदे हां, इस करके आपां नूं दिक्कत आउंदी है। देखो जी, मैं इस तरह का ही पल्ला करिआ, थोड़ा जिहा मैं ना कद लंबा होने कारण मैं लौंग ही रख लैंदी हां, कई बार फिर उच्चे जे बुरे लगदे ने। इहदी जिहड़ी गले दी काट है, इह मैं इत्थों स्टार्ट करिए, नहीं होगी इहदी 2 आ रह गईआं पाउण वालीआं। मैं तुहानूं हुण पा के दिखाऊंगी भी किस तरह डिजाइन बणदा। इह डिजाइन दे विच थोड़ा जिहा चेंज थी, उह मैं आपदे आप डिजाइन आ जिहड़ा उह सैट कीता। उहदे विच ना डिजाइन दे विच जिहड़े आपां इस चीज़ ते विचाले ऐं तुहानूं आह चीज़ दिखदे ने, सीधे कुंडे ने जिहड़े, इहदे विच इक इक कुंडा सीगा, उहदे नाल इह जिहड़ी फली ते इक दूजे दे उपर उपर चढ़ी दिख रही थी, मैनूं ठीक नहीं लगी। मैं इस करके इहदे उपर 2 कुंडे रखते विचाले सीधे, ਇਹਦੇ 3 ਕੁੰਡੇ ਪੁੱਠੇ ਪੈਂਦੇ ਨੇ, 2 ਸਿੱਧੇ ਪੈਂਦੇ ਨੇ। ਆਹ ਫਲੀ ਦੇ 3 ਪੁੱਠੇ, ਇਹਦੇ ਵਿੱਚ ਵਿਚਕਾਰ ਨੇ ਜਿਹੜੇ ਆਹ ਚੀਜ਼ਾਂ ਬਣੀਆਂ ਹੋਈਆਂ ਨੇ, ਇਹਦੇ 2 ਪੁੱਠੇ। ਇਹ 4 ਸਲਾਈਆਂ ਦੇ ਵਿੱਚ ਡਿਜ਼ਾਈਨ ਆ ਜਿਹੜਾ ਬਣ ਜਾਂਦਾ। ਇਹਦੇ ਮੇਰੇ ਸਾਰਾ ਹੁਣ ਇਹ ਬਸ 2 ਉਹ ਰਹਿ ਗਈਆਂ। ਇਹ ਵੀ ਮੈਂ ਤੁਹਾਨੂੰ ਵੀਡੀਓ ਦਿਖਾਉਣ ਦੇ ਵਾਸਤੇ ਰੱਖੀਆਂ ਨੇ, ਨਹੀਂ ਮੈਂ ਇਹਨੂੰ ਪੂਰਾ ਕਲੀਅਰ ਕਰ ਦਿੰਦੀ, ਮੇਰੇ ਯਾਦ ਆ ਗਿਆ। ਚਲੋ ਜੀ, ਇਹਨੂੰ ਮੈਂ ਤੁਹਾਨੂੰ ਹੁਣ ਇਹਨੂੰ ਬੁਣਾ ਕੇ ਦਿਖਾਉਂਦੀ ਹਾਂ ਵੀ ਇਹ ਕਿਵੇਂ ਬਣਦੀ ਹੈ। ਬੁਣਤੀ ਬਹੁਤ ਸੌਖੀ ਹੈ, ਨਿਬੜਦੀ ਵੀ ਬਹੁਤ ਜ਼ਿਆਦਾ ਹੈ। ਆ ਦੇਖੋ ਜੀ, ਆਪਣੀ ਸਿੱਧੀ ਸਿਲਾਈ ਹੈ ਹੁਣ। ਚਲੋ ਜੀ, ਇਹ ਆਪਣੀ ਫੱਟੀ ਹੈ, ਹੁਣ ਮੈਂ ਤੁਹਾਨੂੰ ਡਿਜ਼ਾਇਨ ਬਣਾ ਕੇ ਦਿਖਾਉਂਦੀ ਹਾਂ ਕਿਵੇਂ ਮੈਂ ਫੱਟੀ। ਹਰ ਇੱਕ ਚੀਜ਼ ਦੀ ਮੂਹਰੇ ਕੁੰਡਿਆਂ ਵਾਲੀ ਕਹਿੰਦੇ, ਬਾਕੀ ਆਪਦੀ ਚੁਆਇਸ ਹੈ। ਜਿਹਨੂੰ ਵਧੀਆ ਲੱਗਦਾ, ਮੈਨੂੰ ਕਟਾਮਾਂ ਜਿਹੀ ਵਾਲੀ ਨਹੀਂ ਵਧੀਆ ਲੱਗਦੀ, ਉਹ ਮੁੜ ਜੇ ਜਾਂਦੀ ਹੈ। ਮੈਂ ਜਾਂ ਪੁੱਠੇ ਸਿੱਧੇ, ਇੱਕ ਪੁੱਠਾ ਇੱਕ ਸਿੱਧਾ ਕਰ ਦਿੰਦੇ ਹਾਂ, ਜਾਂ ਬਸ ਇਹ ਸਿੱਧੇ ਧਾਗੇ ਵਾਲੀ ਆ ਮੇਰੇ ਕੋਲ। ਹਾਂ, 5 ਜੋਟਿਆਂ ਦੀ ਮੈਂ ਫੱਟੀ ਰੱਖਦੀ ਹੁੰਦੀ ਹਾਂ। ਇਹ ਆਪਣਾ ਘਟਾਉਣ ਵਾਲਾ ਕੁੰਡਾ ਆ ਗਿਆ, ਅਤੇ ਇਹਦੀ ਇਹ ਡਿਜ਼ਾਇਨ ਦੀ ਪਹਿਲੀ ਸਿਲਾਈ ਹੈ। ਇਹ ਇੱਥੇ ਪਹਿਲਾਂ 2 ਕੁੰਡੇ, ਜਿਵੇਂ ਆਹ ਤੁਹਾਨੂੰ ਮੈਂ ਦੱਸੇ ਨੇ ਜੀ, 2 ਕੁੰਡੇ ਨੇ, ਇਹ ਮੇਰਾ ਇੱਕ ਘੱਟ ਗਿਆ, ਇਹਦੇ ਵਿੱਚ ਵੀ 1 ਰਹਿ ਗਿਆ। ਜਿਹੜੇ ਹੁਣ ਆਹ 3 ਨੇ ਆਪਣੇ, ਇਹ 3 ਦਾ ਇਸ ਤਰ੍ਹਾਂ ਆਪਾਂ 2 ਬਣਾ ਦਾਂਗੇ ਉੱਪਰ ਦੀ ਟਪਾ ਕੇ ਧਾਗਾ। ਫਿਰ ਇਹਨੂੰ ਐਂ ਇਸ ਤਰ੍ਹਾਂ ਬੁਣਨਾ, ਅਤੇ ਮੂਹਰੇ ਧਾਗਾ ਕਰਕੇ ਫਿਰ ਇੱਥੇ 1 ਕੁੰਡਾ ਆਪਣਾ ਜਿਹੜਾ ਉਹ ਵੱਧ ਗਿਆ, ਜਿਹੜਾ ਇਹਦੇ ਉੱਪਰ ਦੀ ਟਪਾਇਆ ਸੀ। ਇਹ ਫਿਰ 2 ਆ ਗਏ ਜੀ, ਇਹ ਫਿਰ 3 ਹੋ ਗਏ, ਇੱਥੇ 3 ਦਾ ਫਿਰ 2 ਬਣਾਵਾਂਗੇ। ਫਿਰ ਇਸ ਤਰ੍ਹਾਂ ਇਹਨਾਂ ਨੂੰ ਮੁਣ ਕੇ ਮੂਹਰੇ ਧਾਗਾ ਕਰਕੇ ਦੂਜਾ ਕੁੰਡਾ ਬੁਣਾਂਗੇ, ਤਾਂ ਨਾਲ 3 ਪੂਰੇ ਹੋ ਜਾਣਗੇ। ਇਹ ਫਿਰ 2 ਆ ਗਏ, ਇਹ ਉਸੇ ਤਰ੍ਹਾਂ ਫਿਰ 3 ਦੇ 2 ਬਣਾਵਾਂਗੇ। ਜਿਹੜੇ 2 ਬਣੇ ਹੋਏ ਨੇ ਉਹਨਾਂ 'ਚੋਂ ਪਹਿਲਾ ਕੁੰਡਾ ਬੁਣਿਆ, ਦੂਜੀ ਵਾਰ ਮੂਹਰੇ ਧਾਗਾ ਕਰਿਆ, ਤੀਜੀ ਵਾਰ ਆਪਣੇ 3 ਕੁੰਡੇ ਪੂਰੇ ਹੋ ਗਏ। ਇਹ ਫਿਰ 2 ਕੁੰਡੇ ਹੋ ਗਏ, ਇਸੇ ਤਰ੍ਹਾਂ ਫਿਰ 3 ਦਾ 2 ਬਣਾਇਆ, ਮੂਹਰੇ ਕੁੰਡਾ ਕਰਕੇ ਫਿਰ ਬੁਣ ਲਿਆ 2 ਆਪਣੇ, ਇਹ ਇਸੇ ਤਰ੍ਹਾਂ ਹੀ ਬੁਣਨੇ ਨੇ ਜੀ, 3 ਦਾ 2 ਬਣ ਗਏ। ਚਲੋ ਜੀ, ਇਹ ਆਪਣੀ ਸਿਲਾਈ ਦਾ ਜਿਹੜਾ ਡਿਜ਼ਾਇਨ ਆ, ਇੱਕ ਸਿਲਾਈ 'ਚ ਪੂਰਾ ਹੋ ਗਿਆ। ਹੁਣ ਆਪਾਂ ਨਾ ਉਹਨੂੰ
ਬਣਾ ਕੇ ਤਿਆਰ ਕਿਵੇਂ ਕਰਨਾ। ਉਸ ਤੋਂ ਬਾਅਦ ਆ ਗਈ ਆਪਣਾ ਜੀ ਪੁੱਠੀ ਸਾਈਡ, ਇਹਦੇ ਜਿਵੇਂ ਜਿਹੜੇ ਪੁੱਠੇ ਨੇ ਉਹ ਪੁੱਠੇ ਬੁਣਾਂਗੇ, ਜਿਹੜੇ ਸਿੱਧੇ ਨੇ ਉਹ ਸਿੱਧੇ ਬੁਣਾਂਗੇ। ਇਹਨੂੰ ਸਿੱਧੀ ਸਿਲਾਈ ਨਹੀਂ ਪਾਉਂਦੇ, ਫਿਰ ਜਿਹੜੀਆਂ ਇਹਦੀਆਂ ਇਹ ਵਾਲੀਆਂ ਲਾਈਨਾਂ ਨੇ ਇਹ ਟੁੱਟ ਜਾਣਗੀਆਂ। ਤਿੰਨ ਜਿਹੜੇ ਦੋ ਸਿੱਧੇ ਨੇ ਉਹ ਸਿੱਧੇ ਬੁਣਾਂਗੇ, ਜਿਹੜੇ ਤਿੰਨ ਪੁੱਠੇ ਨੇ ਉਹ ਉਸੇ ਤਰ੍ਹਾਂ ਪੁੱਠੇ ਬੁਣਾਂਗੇ। ਮੈਂ ਤੁਹਾਨੂੰ ਸਾਰੀ ਸਿਲਾਈ ਬਣਾ ਕੇ ਦਿਖਾਉਂਦੀ ਹਾਂ, ਬਹੁਤ ਸੌਖਾ ਡਿਜ਼ਾਇਨ। ਇੱਕ ਸਿਲਾਈ ਦੇ ਵਿੱਚ ਇਹ ਡਿਜ਼ਾਇਨ ਆ ਜਿਹੜਾ ਪਾਇਆ ਜਾਂਦਾ, ਤਿੰਨ ਸਿਲਾਈਆਂ ਬਣ ਕੇ ਇਹ ਡਿਜ਼ਾਇਨ ਪ੍ਰੋਪਰ ਤਿਆਰ ਹੋ ਜਾਂਦਾ। ਜੇ ਆਪਾਂ ਇਹਦੇ ਵਿੱਚ ਇੱਕ ਤਾਗਾ ਰੱਖਦੇ ਜੀ, ਫਿਰ ਇਹ ਨਾ ਇੱਕ ਕੁੰਡਾ ਰੱਖਦੇ, ਇਹ ਇਕੱਠਾ ਜਿਹੀ ਹੋ ਜਾਂਦੀ ਬੁਣਤੀ। ਇਹਨੇ ਫਲੀ ਨੇ ਉੱਪਰ ਨੂੰ ਫੁੱਲ ਕੇ ਨਹੀਂ ਆਉਣਾ ਸੀ, ਇਸ ਕਰਕੇ ਮੈਨੂੰ ਡਿਜ਼ਾਇਨ ਦੀ ਕੱਟ ਵੱਢ ਕਰਨੀ ਪਈ। ਮੈਂ ਆਪਦੇ ਹਿਸਾਬ ਨਾਲ ਇਹਦੀ ਸੈਟਿੰਗ ਕਰ ਲਈਏ। ਜੇ ਤੁਹਾਨੂੰ ਇੱਕ ਵਾਲਾ ਵਧੀਆ ਲੱਗਦਾ ਤਾਂ ਉਵੇਂ ਕਰ ਲਿਓ, ਪਰ ਮੈਨੂੰ ਉਹ ਠੀਕ ਨਹੀਂ ਲੱਗਿਆ। ਇੱਕ ਵਾਲੇ ਨਾਲ ਇਹ ਫਲੀ ਉੱਪਰ ਉੱਪਰ ਜੇ ਚੜ੍ਹੀ ਜਾਂਦੀ ਹੈ, ਵਿੱਚ ਦਿਖਦੀ ਨਹੀਂ ਹੈਗਾ ਕੁਛ। ਪਹਿਲਾਂ ਮੈਂ ਇੱਕ ਬਲਾਊਜ਼ ਬਣਾਇਆ ਸੀ, ਉਹਦੇ ਵਿਚਕਾਰ ਦੇ ਚਾਰ ਕੁੰਡੇ ਸੀਗੇ, ਅਤੇ ਇਸ ਦੇ ਮੈਂ ਚਾਰ ਨਹੀਂ ਰੱਖੇ, ਮੈਨੂੰ ਇਹ ਫਸਮ ਦੇ ਹਿਸਾਬ ਨਾਲ ਡਿਜ਼ਾਇਨ ਬਣਾਉਣਾ ਪੈ ਗਿਆ। ਬਸ ਅਗਲੀ ਸਿਲਾਈ ਆ ਜਿਹੜੀ ਉਹ ਇਸੇ ਤਰ੍ਹਾਂ ਹੀ ਫੇਰ ਸਿੱਧਾ ਪਾਸਾ ਆ ਗਿਆ। ਇਹਦੇ ਤਿੰਨੇ ਜਿਹੜੇ ਹੈਗੇ ਨੇ ਇਸੇ ਤਰ੍ਹਾਂ ਹੀ, ਪੁੱਠਿਆਂ ਦੇ ਪੁੱਠੇ, ਸਿੱਧਿਆਂ ਦੇ ਸਿੱਧੇ। ਇਹ ਆਪਾਂ ਬਣਾਉਣੀਆਂ ਨੇ ਜੀ ਚਾਰ ਸਿਲਾਈਆਂ। ਇਹ ਚਾਰ ਸਿਲਾਈਆਂ ਦੇ ਵਿੱਚ ਡਿਜ਼ਾਇਨ ਆਪਣਾ ਪੂਰਾ ਹੋ ਜੂ। ਬਸ ਇੱਕ ਸਿਲਾਈ ਦੇ ਵਿੱਚ ਨਾਲੇ ਇਸ ਤਰ੍ਹਾਂ ਜਿਹੜਾ ਆਪਾਂ ਉਹ ਕੁੰਡਾ ਮੂਹਰੇ ਤਾਗਾ ਕਰਕੇ ਪਾਇਆ ਸੀ, ਇਹਦੇ ਵਿਚਕਾਰ ਇਸ ਤਰ੍ਹਾਂ ਦੀਆਂ ਗਲੀਆਂ ਜਾਲੀ ਬਣ ਜਾਂਦੀਆਂ। ਬਸ ਇੱਕ ਸਿਲਾਈ ਦੇ ਵਿੱਚ ਆਪਾਂ ਨੇ ਉਹ ਤਿੰਨ ਦੇ ਦੋ ਕੁੰਡੇ ਬਣਾ ਕੇ ਆ ਜਿਹੜੀ ਵਿਚਕਾਰ ਜਾਲੀ ਬਣਾ ਕੇ ਡਿਜ਼ਾਇਨ ਬਣਾਉਣਾ, ਬਾਕੀ ਤਿੰਨ ਸਿਲਾਈਆਂ ਉਸੇ ਤਰ੍ਹਾਂ ਪੁੱਠਿਆਂ ਦੇ ਪੁੱਠੇ, ਸਿੱਧਿਆਂ ਦੇ ਸਿੱਧੇ। ਬਿਲਕੁਲ ਆਸਾਨ ਤਰੀਕਾ ਜੀ, ਕੋਈ ਔਖਾ ਨਹੀਂ। ਚਲੋ ਜੀ, ਆਪਣੀ ਲਾਸਟ ਸਿਲਾਈ ਰਹਿ ਗਈ ਇਸ ਡਿਜ਼ਾਇਨ ਦੀ, ਇਹ ਵੀ ਇਸੇ ਤਰ੍ਹਾਂ ਹੀ। ਬਸ ਤਿੰਨ ਸਿਲਾਈਆਂ ਉਸੇ ਤਰ੍ਹਾਂ ਪੁੱਠਿਆਂ ਦੇ ਪੁੱਠੇ, ਸਿੱਧਿਆਂ ਦੇ ਸਿੱਧੇ। ਇੱਕ ਸਿਲਾਈ ਦੇ ਵਿੱਚ ਆਪਾਂ ਨੂੰ ਡਿਜ਼ਾਇਨ ਪਾਉਣਾ ਪਊਗਾ। ਸਿਲਾਈ ਇਹਦੇ ਵਿੱਚ ਇਸ ਤਰ੍ਹਾਂ ਜੀ, ਜਿਹੜੀ ਪੁੱਠੀ ਇਸ ਤਰ੍ਹਾਂ ਸਿਲਾਈ ਜਾਂਦੀ ਹੈ, ਬੈਕ ਸਾਈਡ ਉਹਨੂੰ ਆਪਾਂ ਇਸ ਤਰ੍ਹਾਂ ਸਿੱਧੀ ਵੀ ਪਾ ਸਕਦੇ ਹਾਂ, ਪੁੱਠਿਆਂ ਦੇ ਪੁੱਠੇ ਸਿੱਧੇ ਨਹੀਂ ਕਰ ਸਕਦੇ। ਨਹੀਂ ਕਰਨਾ ਨਾ ਕਰੋ, ਉਹ ਆਪਣੀ ਇੱਛਾ ਹੈਗੀ। ਉਹਦੇ ਨਾਲ ਪਤਾ ਕੀ ਹੈ, ਉਹਦੇ ਨਾਲ ਫਿਰ ਪਿਛਲਾ ਜਿਹੜਾ ਪਿਛਲੇ ਪਾਸੇ ਪੁੱਠੇ ਪਾਸੇ ਦਾ ਡਿਜ਼ਾਇਨ ਆ ਉਹ ਖਰਾਬ ਹੋ ਜਾਂਦਾ, ਉਹਦਾ ਇੰਨਾ ਨਹੀਂ ਪਤਾ ਲੱਗਦਾ। ਅਤੇ ਬਾਕੀ ਥੋੜ੍ਹਾ ਉਹਦੇ ਕਰਕੇ ਉਹ, ਜੇ ਆਪਾਂ ਉਵੇਂ ਕਰਨਾ ਤਾਂ ਆਪਾਂ ਨੂੰ ਕੁੰਡੇ ਨੇ ਜਿਹੜੇ ਉਹ ਘੱਟ ਲਾਉਣੇ ਪੈਣਗੇ। ਇੱਕ ਇਹ ਥੋੜ੍ਹਾ ਜਿਹਾ ਪੁੱਠੇ ਸਿੱਧੇ ਉਨਾ ਨਹੀਂ ਲੱਭਦੇ, ਉਹ ਜਿਹੜੇ ਆਪਾਂ ਇੱਕ ਸਿਲਾਈ ਸਿੱਧੀ ਕਰ ਲੈਂਦੇ ਹਾਂ ਉਹ ਕੁੰਡੇ ਜ਼ਿਆਦਾ ਲੱਭ ਜਾਂਦੇ ਨੇ, ਫਿਰ ਜ਼ਿਆਦਾ ਖੁੱਲ੍ਹੀ ਆਪਣੀ ਜਾਕਟ ਕੋਟੀ ਆ ਉਹ ਹੋ ਜਾਂਦੀ ਹੈ। ਇਹ ਗੱਲ ਦਾ ਧਿਆਨ ਰੱਖਿਓ, ਜੇ ਤੁਸੀਂ ਐਵੇਂ ਸਿਲਾਈ ਸਿੱਧੀ ਲੈ ਕੇ ਜਾਣੀ ਹੈ ਇਹ ਪੁੱਠੀ, ਤਾਂ ਉਹਦੇ ਦੋ ਚਾਰ ਕੁੰਡੇ ਘੱਟ ਲਾਇਓ, ਉਨੇ ਨਾ ਲਾਇਓ ਜਿੰਨੇ ਆਪਾਂ ਇਹਦੇ 'ਚ ਲਾਵਾਂਗੇ। ਵੈਸੇ ਮੈਂ ਆਪਦੀ ਜਾਕਟ ਕੋਟੀ 38 'ਤੇ ਲਾਉਣੀ ਹੁੰਦੀ ਹਾਂ। ਇਹ ਕੁੰਡੇ ਨੇ ਜਿਹੜੇ ਪੁੱਠੇ ਸਿੱਧੇ ਵੀ ਲੱਭ ਜਾਂਦੇ ਨੇ, ਉਸ ਤੋਂ ਵੀ ਜ਼ਿਆਦਾ ਲੱਭਦੇ ਨੇ। ਆਹ ਦੇਖੋ ਜੀ, ਆਪਣੀ ਚਾਰ ਸਿਲਾਈਆਂ ਦਾ ਡਿਜ਼ਾਇਨ ਆ ਜਿਹੜਾ ਬਣ ਕੇ ਤਿਆਰ ਹੈ। ਇਹ ਮੇਰਾ ਪੀਸ ਹੋ ਗਿਆ ਪੂਰਾ, ਦੇਖਦੇ ਮੈਂ ਮੋਢੇ ਰੱਖ ਲਏ। ਇਹ ਇੱਥੇ ਤੱਕ ਮੇਰੀ ਕਾਟ ਗਈ ਹੈ ਗਲੇ ਦੀ, ਇਸ ਤੋਂ ਬਾਅਦ ਨਾ ਇਹਦਾ ਇੱਥੋਂ ਆਪਾਂ ਦੋ ਉਂਗਲਾਂ ਇਸ ਤਰ੍ਹਾਂ ਬੁਣਤਾ, ਫਿਰ ਇਹਦੀ ਗਲਾਈ ਵਧੀਆ ਬਣ ਜਾਂਦੀ ਹੈ। ਦੇਖੋ ਗਲੇ ਦਾ ਡਿਜ਼ਾਇਨ, ਗਲੇ ਦੀ ਕਟਿੰਗ ਇੱਥੇ, ਅਤੇ ਬਾਕੀ ਜਦੋਂ ਸਾਰੀ ਪ੍ਰੋਪਰ ਤਿਆਰ ਹੋਊਗੀ ਮੈਂ ਤੁਹਾਨੂੰ ਦੱਸ ਦੂੰਗੀ। ਇਸ ਤਰ੍ਹਾਂ ਦਾ ਇਹ ਆਪਣਾ ਜਾਕਟ ਦਾ ਡਿਜ਼ਾਇਨ ਹੈ, ਬਹੁਤ ਸੋਹਣਾ ਲੱਗਿਆ, ਲੰਬਾ ਲੰਬੀਆਂ ਫਲੀਆਂ ਵਾਲਾ। ਅਤੇ ਮੈਨੂੰ ਜਿਹੜੇ ਐਂ ਇਸ ਤਰ੍ਹਾਂ ਟੇਢੇ ਪਾ ਲੈਂਦੇ ਨੇ ਉਹ ਥੋੜ੍ਹੇ ਘੱਟ ਪਸੰਦ ਨੇ, ਪਰ ਮੈਨੂੰ ਇਸ ਤਰ੍ਹਾਂ ਦੀ ਚੀਜ਼ ਵਧੀਆ ਲੱਗੀ, ਮੈਂ ਇਸ ਕਰਕੇ ਇਹਦਾ ਡਿਜ਼ਾਇਨ ਦੀ ਕੱਟ ਵੱਢ ਕਰਕੇ ਇਹ ਸੈਟਿੰਗ ਕਰੀ ਹੈ। ਹੁਣ ਤੁਸੀਂ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਇਹ ਡਿਜ਼ਾਇਨ ਆ ਜਿਹੜਾ ਕਿਵੇਂ ਲੱਗਿਆ। ਚਲੋ ਜੀ, ਜਦੋਂ ਇਹ ਪੂਰੀ ਤਿਆਰ ਹੋਊਗੀ ਮੈਂ ਤੁਹਾਨੂੰ ਫੇਰ ਵੀ ਦਿਖਾਊਂਗੀ। ਮੈਂ ਤੁਹਾਨੂੰ ਇਹ ਵੀ ਕਹਿ ਰਹੀ ਹਾਂ, ਮੈਨੂੰ ਕਈ ਨੇ ਫੋਨ ਵੀ ਕੀਤਾ ਸੀ ਵੀ ਅਸੀਂ ਜਾਕਟ ਬਣਾਉਣੀ ਹੈ, ਬਸ ਐਂ ਵੀ ਤੁਸੀਂ ਆਪਦੇ ਰੰਗ ਡਿਜ਼ਾਇਨ ਮੈਨੂੰ ਦੱਸ ਦਿਓ ਅਤੇ ਬਣਾ ਦਾਂਗੇ, ਕੋਈ ਚੱਕਰ ਨਹੀਂ ਜੀ। ਸਕਰੀਨ ਦੇ ਉੱਪਰ ਆਪਣਾ ਨੰਬਰ ਲੱਗਿਆ ਹੈ, ਉਸ 'ਤੇ ਕਾਲ ਕਰੋ ਚਾਹੇ ਵਟਸਐਪ ਕਰੋ। ਚਲੋ ਜੀ, ਮੈਂ ਤੁਹਾਨੂੰ ਅੱਜ ਆਪਦੀ ਨਵੀਂ ਬੋਲਣ ਦੀ ਜਿਹੜੀ ਸਟਾਰਟਿੰਗ ਕਰੀ ਹੈ ਆਪਾਂ ਨੇ ਦਿਖਾ ਦਿੱਤੀ ਹੈ। ਥੋੜ੍ਹਾ ਜਿਹਾ ਹੁਣ ਬਾਡੀ ਦਾ ਟਾਈਮ ਚੱਲ ਰਿਹਾ ਗਾ, ਤਾਂ ਕਰਕੇ ਟਾਈਮ ਘੱਟ ਲੱਗਦਾ ਹੈਗਾ। ਜਦੋਂ ਪੂਰੀ ਪ੍ਰੋਪਰ ਤਿਆਰ ਹੋਊਗੀ ਮੈਂ ਤੁਹਾਨੂੰ ਉਹ ਵੀ ਦਿਖਾਊਂਗੀ। ਚਲੋ ਜੀ, ਅੱਜ ਦੀ ਵੀਡੀਓ ਦਾ ਐਂਡ ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।